ਹਾਂਜੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਪੋ ਛੋਟੇ ਛੋਟੇ ਅੰਗ ਜੋ ਬਹੁਤ ਕੱਲ ਅੰਧੇਰੀ ਆਈ ਥੀ ਔਰ ਹਵਾ ਚੱਲੀ ਥੀ ਉਸਸੇ ਹਮਾਰੇ ਆਮ ਕੇ ਛੋਟੇ ਛੋਟੇ ਆਮ ਕੇ ਪੇੜ ਸੇ ਛੋਟੇ ਛੋਟੇ ਆਮ ਗਿਰ ਪੜੇ। ਇਹ ਦੇਖੋ ਅਬ ਹਮਨੇ ਇਸਕੋ ਯੂਜ ਨਹੀਂ ਵੇਸਟ ਨਹੀਂ ਜਾਣੇ ਦੇਣਾ, ਹਮਨੇ ਇਸਕੋ ਇਕੱਠੇ ਕੀਆ ਅੱਛੇ ਸੇ ਧੁਆ ਔਰ ਸੁਖਾਇਆ ਔਰ ਇਸਕਾ ਹਮਨੇ ਕਾਟ ਕਰ ਅਚਾਰ ਡਾਲ ਦੇਣਾ ਹੈ। ਇਹ ਦੇਖੋ ਹਮਨੇ ਐਸੇ ਇਸਕੋ ਕਾਟ ਦੇਣਾ ਹੈ ਔਰ ਅਭੀ ਇਸਕੀ ਜੋ ਗਾਂਠ ਹੈ ਨਾ ਇਹ ਪੱਕੀ ਨਹੀਂ ਹੈ ਔਰ ਇਸ ਨਿਕਾਲ ਲੈਣਾ ਹੈ ਕਿਉਂਕਿ ਜੇ ਕੜਵੀ ਹੋਤੀ ਹੈ। ਇਹ ਦੇਖੋ ਅਤੇ ਐਸੇ ਹਮਨੇ ਛੋਟੇ ਛੋਟੇ ਕਾਟ ਕੇ ਇਹ ਬਹੁਤ ਖੱਟਾ ਹੈ, ਛੋਟਾ ਹੈ ਨਾ, ਖੱਟਾ ਵੀ ਹੈ, ਜਿੰਨਾ ਛੋਟਾ ਹੈ ਉਤਨਾ ਹੀ ਕੌੜ ਖੱਟਾ ਹੈ ਔਰ ਇਸ ਮੈਂ ਐਸੇ ਹਮਨੇ ਛੋਟੇ ਛੋਟੇ ਸਾਰੇ ਕਾਟ ਕੇ ਔਰ ਅਚਾਰ ਡਾਲ ਲੈਣਾ ਹੈ ਤੋ ਬਹੁਤ ਹੀ ਟੇਸਟੀ ਬਣਤਾ ਹੈ ਕੱਚੇ ਛੋਟੇ ਆਮੋਂ ਕਾ ਅਚਾਰ। ਜੈਸੇ ਕਿ ਆਪਕੋ ਪਤਾ ਹੀ ਛੋਟੀ ਛੋਟੀ ਚੀਜ਼ ਅੱਛੀ ਲੱਗਦੀ ਹੈ, ਹਮੇਸ਼ਾ ਹੀ ਪਿਆਰੀ ਲੱਗਦੀ ਹੈ ਅਤੇ ਛੋਟੇ ਛੋਟੇ ਆਮ ਕਿੱਥੋਂ ਤੱਕ ਪਿਆਰੇ ਲੱਗ ਰਹੇ ਹੈ ਔਰ ਇਸ ਜੇ ਹਮਾਰੇ ਜੇ ਗਾਂਠ ਹੈ ਨਾ ਜੋ ਜੇ ਕਾਟ ਨਿਕਾਲ ਲੈਣੀ ਹੈ, ਅਗਰ ਆਪ ਵੀ ਛੋਟੇ ਛੋਟੇ ਆਮ ਕਹੀਂ ਦੇਖੇ ਐਸੇ ਛੋਟੇ ਛੋਟੇ ਕਾਟ ਕੇ ਪੀਸ ਅਚਾਰ ਡਾਲ ਲੇ, ਬਹੁਤ ਹੀ ਟੇਸਟ ਲੱਗਤਾ ਹੈ, ਬਹੁਤ ਹੀ ਜ਼ਿਆਦਾ ਟੇਸਟ ਲੱਗਤਾ ਹੈ, ਇਹ ਜਲਦੀ ਸੇ ਬਣ ਵੀ ਜਾਤਾ ਹੈ। ਇਸਕਾ ਯੇ ਹੈ ਅਬ ਹਮ ਇਸਕੋ ਸਾਬੀ ਕੋ ਕਾਟ ਦੇਂਗੇ ਫਿਰ ਹਮ ਇਸਮੇ ਹਮਾਰੇ ਪਹਿਲੇ ਅਚਾਰ ਕਾ ਮਸਾਲਾ ਉਹ ਡਾਲੇਂਗੇ, ਕੱਚਾ ਮਸਾਲਾ ਨਹੀਂ ਡਾਲੇਂਗੇ ਕਿਉਂਕਿ ਅਚਾਰ ਨੇ ਜਲਦੀ ਤਿਆਰ ਹੋ ਜਾਣਾ, ਮਸਾਲਾ ਹਮਾਰਾ ਪਹਿਲੇ ਹੀ ਤਿਆਰ ਹੈ। ਇਸਮੇ ਬਹੁਤ ਸੀ ਚੀਜ਼ਾਂ ਡਾਲੀ ਹੋਈ ਹੈ, ਜਬ ਹਮ ਪੱਕੇ ਆਮੋਂ ਕਾ ਅਚਾਰ ਡਾਲੂੰਗੇ ਤਬ ਆਪਕੋ ਅੱਛੀ ਤਰ੍ਹਾਂ ਸੇ ਬਤਾਉਂਗੀ ਕਿਆ ਕਿਆ ਡਾਲਨਾ ਹੈ। ਜੇ ਐਸੇ ਮਸਾਲਾ ਡਾਲੇਂਗੇ ਸਭ ਛੋਟੇ ਛੋਟੇ ਕੱਟ ਲੇਂਗੇ, ਜੇ ਹਮਨੇ ਅੱਛੇ ਸੇ ਸਾਰੇ ਛੋਟੇ ਛੋਟੇ ਪੀਸ ਕੱਟ ਲਈਏ ਹੈ। ਦੇਖੋ ਕਿਤਨੇ ਪਿਆਰੇ ਲੱਗ ਰਹੇ ਹੈ ਔਰ ਖੱਟੇ ਬਹੁਤ ਜ਼ਿਆਦਾ ਹੈ, ਜ਼ਿਆਦਾ ਖੱਟੇ ਹੈ, ਜਬ ਆਮ ਥੋੜ੍ਹਾ ਪੱਕ ਜਾਤਾ ਨਾ ਥੋੜ੍ਹੀ ਖਟਾਈ ਕਮ ਹੋ ਜਾਤੀ ਹੈ। ਹਮ ਇਸਮੇ ਜੋ ਹਮਾਰਾ ਮਸਾਲਾ ਹੈ ਨਾ ਅਚਾਰ ਕਾ ਪਹਿਲੇ ਕਾ ਉਹ ਮਿਲਾ ਦੇਣਾ ਇਸਮੇ ਔਰ ਦੋ ਚਾਰ ਦਿਨ ਮੇ ਹਮਾਰਾ ਜੋ ਹੈ ਅਚਾਰ ਹੈ ਨਾ ਬਿਲਕੁਲ ਤਿਆਰ ਹੋ ਜਾਏਗਾ। ਇਹ ਹੋਟਲ ਮੇ ਐਸੇ ਹੀ ਕੱਚਾ ਅਚਾਰ ਦੇਤੇ ਹੈ ਤੋ ਬਹੁਤ ਟੇਸਟ ਲੱਗਤਾ ਹੈ ਪਰੌਂਠੀ ਕੇ ਸਾਥ, ਹਮ ਵੀ ਐਸੇ ਬਣਾ ਲੇਤੇ ਹੈ, ਜਬ ਕਭੀ ਆਮ ਛੋਟੇ ਛੋਟੇ ਆਮ ਮਿਲ ਜਾਤੇ ਹੈ ਤੋ ਹਮ ਇਸੇ ਅੱਛੀ ਤਰ੍ਹਾਂ ਸੇ ਕਾਟ ਕੇ ਬਣਾ ਲੇਤੇ ਹੈ। ਜੋ ਕਿਤਨਾ ਅਚਾਰ ਬਣ ਗਿਆ, ਅਗਰ ਹਮ ਸੋਚਤੇ ਕਿ ਕਿਆ ਕਰਨਾ ਛੋਟਾ ਛੋਟਾ ਆਮ ਫੇਂਕ ਦੇ, ਨਹੀਂ ਐਸੇ ਨਹੀਂ ਕਰਨਾ, ਸਭੀ ਚੀਜ਼ੋਂ ਕੋ ਇਸਤੇਮਾਲ ਕਰਨਾ ਹਮੇ ਆਉਣਾ ਚਾਹੀਏ। ਤਾਂ ਹਮਨੇ ਇਸਕੋ ਦੇਖੋ ਜੇ ਹਮਾਰਾ ਜੋ ਅਚਾਰ ਹੈ ਨਾ ਦੋ ਦਿਨ ਮੇ ਬਿਲਕੁਲ ਦੋ ਦਿਨ ਲਗੇਂਗੇ, ਇਸਕੋ ਹਮਨੇ ਧੂਪ ਮੇ ਰੱਖ ਦੇਣਾ ਹੈ ਔਰ ਤਿਆਰ ਹੋ ਜਾਣਾ ਹੈ। ਫਰੈਂਡਸ ਅਗਰ ਆਪਕੋ ਮੇਰੀ ਜੇ ਰੈਸਪੀ ਪਸੰਦ ਆਏ ਤੋ ਆਪਨੇ ਇਸਕੋ ਸ਼ੇਅਰ ਕਰਨਾ ਹੈ, ਸਬਸਕ੍ਰਾਈਬ ਕਰਨਾ ਹੈ, ਲਾਈਕ ਕਰਨਾ ਹੈ ਔਰ ਆਪਨੇ ਵੀ ਘਰ ਮੇ ਅੱਜ ਕੱਲ੍ਹ ਛੋਟੇ ਛੋਟੇ ਆਮ ਆਸ ਪਾਸ ਮੇ ਆਮ ਬਹੁਤ ਲਗੇ ਹੋਤੇ ਹੈ, ਗਿਰਤੇ ਹੈ, ਬੱਚੇ ਉਠਾਤੇ ਹੈ, ਫੇਂਕ ਦੇਤੇ ਹੈ, ਆਪ ਵੀ ਐਸੇ ਬਣਾ ਕਰ ਦੇਖੋ ਬਹੁਤ ਹੀ ਅੱਛਾ ਟੇਸਟ ਬਣਤਾ ਹੈ ਔਰ ਓਕੇ ਬਾਏ ਥੈਂਕ ਯੂ।